फसलों और पीने के पानी से परेशान आज दर्जन भर गांवों के किसानों ने अबोहर फाजिका हाईवे जाम कर दिया और पंजाब सरकार के खिलाफ जमकर नारेबाजी की और धरने प्रदर्शन में शामिल किसानों का साथ देने के लिए इलाके के कांग्रेस नेता और वर्कर भी बड़ी तादाद में पहुंचे। महिलाओं सहित सड़क पर बैठे किसान लंबे समय तक धरना प्रदर्शन करते रहे, जिसके बाद मौके पर पहुंचे पुलिस प्रशासन ने ट्रैफिक व्यवस्था में काबू पाया और फजिलका के गांव गल्लू, कुईखेड़ा, पत्रेवाड़ा, कठेड़ा, बोदीवाड़ा, आजमवाड़ा सहित कई गांवों के किसानों ने सड़क पर प्रदर्शन किया। उनका आरोप है कि पिछले कई वर्षों से पानी की किल्लत से सताए हुए हैं, लेकिन विभाग इस पर कोई ध्यान नहीं दे रहा। सर, असी पिंड कल्लू दे वसनीक हैगे आ जी, कल्लू, कटेड़ा, रामकोट, खिप्पां वाली, बोदीवाला, इन्ने पिंडां दे वसनीक है। इत्थे बंदे सानू पीण वाला पानी नहीं मिल रहा जी। कुईखेड़ा भी है, आजमवाड़ा भी, इत्थे लोग आए हुए हैं। असी 2014 च भी इत्थे ऐसे रोड ते धरना लाया सी, ऐसे नहर की सफाई वास्ते। उदों अकाली गौरमेंट सी, उस तो बाद कांग्रेस गौरमेंट आई। कैप्टन साहब ने सानू वादा कीता सी कि सरकार बनते मैं एक महीने बाद टैलां दे उत्ते पानी पूरा कर दूंगा, जो कि अज साल हो गया। कैप्टन साहब अंदर बैठे ने, उहनां दे कन्न ते जूं नहीं सरकदी। असी कांग्रसी वर्कर हाँ, कांग्रसियां दा धरना लग्गिया अज, किसानां दा ते कांग्रसियां धरना लग गया, ना कि आपोजिशन वाले दा लग्गिया। आपोजिशन दा लगे तां अगले कहिंदे वी लोग स्टंट करदे आ। मैं कांग्रसी हाँ, खुद कैप्टन साहब दे मैं नाल मेरी गल होई सी, ते जिहड़े ने अज सानू टैलां दे उत्ते पानी पीण वाला नहीं मिल रिहा। कल्लू पिंड दे असी अकाली गौरमेंट च वी असी कहिंदे पिंड बकाऊ है, ते इस पिंड नूं वेच के ते अकाली गौरमेंट जिवें मर्जी टम टपा ले। उस तों बाद असीं विश्वास कीता कैप्टन साहब ते वोटां पाईआं। अज असी कांग्रेस गौरमेंट नूं भी कहिंदे आ वी जे चाहुंदी है ते साडा कल्लू पिंड वेच के ते आपदा सरकार चला ले। जी कहिंदे ने खजाना खाली है, असीं पिंड वाले अज लिख के देण नूं तैयार हाँ वी साडे कांग्रेस सरकार पिंड वेच देवे ते साडा आपदा काम चला ले, सानूं किधरे होर कढ देवे। सानूं पीण वाला पानी नहीं हैगा सर, इत्थे वाटर हाउस जा के वेखो साडे वाटर हाउस खाली पिया, असीं किसे पिंडां च नहीं हैगा। आजमल दे राम सरपंच जी बैठे ने, खिप्पां दे बैठे ने, कुईखेड़े दे चेयरमैन बैठे ने, सरपंच साहब बैठे ने। ਸਾਡਾ ਇੱਦਾਂ ਮਾੜਾ ਬੁਰਾ ਹਾਲ ਹੋਇਆ ਪਿਆ ਜੀ। ਅਸੀਂ ਕਾਂਗਰਸ ਗੌਰਮੈਂਟ ਤੋਂ ਮੰਗ ਕਰਦੇ ਹਾਂ, ਜਾਂ ਤਾਂ ਸਾਡੀ ਨਹਿਰ ਦੀ ਸਫਾਈ ਕਰਾ ਦਿਓ ਅਤੇ ਜਾਂ ਸਾਡੇ ਤੋਂ ਸਾਡਾ ਪਿੰਡ ਬਕਾਊ ਕਰ ਲਓ। ਅਤੇ ਇੱਥੋਂ ਇਹ ਨਹੀਂ ਅੱਗੇ ਦੇ ਕਿਹੜੇ ਵੋਟਾਂ ਫੇਰ ਆਉਣ ਵਾਲੀਆਂ, ਇਹ ਨਹੀਂ ਮਹਾਰਾਜਾ ਸਾਹਿਬ ਅੰਦਰ ਵੜ ਕੇ ਬਹਿ ਜਾਣਗੇ, ਅਸੀਂ ਅੰਦਰ ਨਹੀਂ ਵੜਨ ਦੇਣਾ। ਭਾਈ ਜੀ, ਇੱਥੇ ਅਰਨੀ ਵਾਲਾ ਮਾਈਨਰ, ਕਮਾਲ ਵਾਲਾ ਮਾਈਨਰ, ਇੱਧਰ ਵਜੀਤ ਭਰਾ ਹੋ ਗਿਆ, ਆਹ 13 ਨੰਬਰ ਕੱਸੀ ਹੋ ਗਈ। ਸਰਕਾਰ ਨੇ ਜਿਹੜੀਆਂ ਵੱਡੀਆਂ ਨਹਿਰਾਂ ਸਾਫ਼ ਕਰਾਤੀਆਂ, ਆਹ ਛੋਟੀ ਨਹਿਰਾਂ ਦੀ ਕੋਈ ਗੌਰ ਨਹੀਂ ਕੀਤੀ। ਅਸੀਂ DC ਸਾਹਿਬ ਨੂੰ ਲਿਖ ਲਿਖ ਕੇ ਥੱਗੇ, ਸਾਡੇ ਕੋਈ ਮੋਹ ਨਹੀਂ ਚੱਕ ਰਹੇ, ਸਾਡੀ ਕੋਈ ਨਹਿਰ ਨਹੀਂ ਕਰਾਈ। ਹੁਣ ਪਾਣੀ ਆਉਣ ਵਾਲੇ ਸਫਾਈ ਹੋਈ ਨਹੀਂ, ਪਾਣੀ ਸਾਡੇ ਆਏਗਾ ਕਿਵੇਂ? ਅਸੀਂ ਜਿੱਧਰ ਜਾਂਦੇ ਕੋਈ ਸਫਾਈ ਸੁਣਦਾ ਹੀ ਨਹੀਂ ਸਾਡੀ ਗੱਲ। ਅਖੀਰ ਸਾਨੂੰ ਆਹ ਧਰਨਾ ਦੇਣਾ ਪਿਆ। ਚਲੋ, ਪ੍ਰਸ਼ਾਸਨ ਆਇਆ, ਕੋਈ ਸਾਡੀ ਗੱਲ ਸੁਣਦਾ, ਅਸੀਂ ਇਹਨਾਂ ਨਾਲ ਸਹਿਮਤ ਹਾਂ ਵੀ ਸਾਡੀ ਗੱਲ ਸੁਣੇ, ਸਾਡੀ ਨਹਿਰਾਂ ਸਾਫ਼ ਕਰਾਵੇ, ਪਾਣੀ ਆਵੇ। ਸਾਨੂੰ ਕੋਈ ਸ਼ੌਕ ਨਹੀਂ ਵੀ ਅਸੀਂ ਆ ਕੇ ਰੋਜ਼ ਦੀ ਨਹਿਰਾਂ ਬੰਦ ਸੜਕ ਬੰਦ ਕਰੀਏ। ਯਾਰ, ਸਾਨੂੰ ਪੀਣ ਵਾਲਾ ਪਾਣੀ ਦੀ ਬੜੀ ਸਮੱਸਿਆ ਹੈ ਅਤੇ ਖੇਤਾਂ ਵਾਸਤੇ ਤਾਂ ਬਹੁਤ ਦੂਰ ਦੀਆਂ ਗੱਲਾਂ। ਇਹ ਕੱਸੀ ਦੀ ਸਮਰੱਥਾ ਇਸ ਕਰਕੇ ਘੱਟ ਗਈ ਹੈ ਕਿਉਂਕਿ ਇਸ ਕੱਸੀ ਦਾ ਰਕਬਾ ਜਿਹੜਾ ਕੋਈ 2800 ਜਾਂ 3000 ਏਕੜ ਜਿਹੜਾ ਦੂਜੀ ਨਵੀਂ ਮਾਈਨਰ ਸਬ ਮਾਈਨਰ 'ਤੇ ਚੱਲਿਆ ਗਿਆ, ਉਸ ਦੇ ਉੱਤੇ ਵੀ ਇਹੀ ਸਮੱਸਿਆ। ਕਦੇ ਮਹਿੰਦਰ ਰਣਵਾ ਟੈਲਾਂ ਪੈਂਦੀਆਂ, ਕਦੇ ਮੋਗਾ ਉੱਚਾ ਕਰਵਾ ਦਿੰਦਾ, ਕਦੇ ਨੀਵਾਂ ਕਰਵਾ ਦਿੰਦਾ। ਇਹ ਸਮੱਸਿਆ ਜਿਹੜੀ ਅੱਜ ਹੈਗੀ ਹੈ, ਇਹ ਸਮਰੱਥਾ ਜਿਹੜੀ ਇਹ ਕੱਸੀ ਦੀ ਘੱਟ ਚੁੱਕੀ ਹੈ, ਜਿਸ ਕਰਕੇ ਇਹਦੇ ਵਿੱਚੋਂ ਵੀ ਮੋਗੇ ਲਾਉਣ ਦੀਆਂ ਗੱਲਾਂ ਕਰ ਰਹੀਆਂ। ਤਾਂ ਤੁਸੀਂ ਆਪ ਸਿਆਣੇ ਹੋ, ਪੱਤਰਕਾਰ ਹੋ, ਮੀਡੀਆ ਹੋ, ਵੀ ਇਸ ਕੱਸੀ ਦੇ ਉੱਤੇ ਸਮਰੱਥਾ ਘਟਣ ਤੋਂ ਬਾਅਦ ਵੀ ਪਾਣੀ ਕਿਵੇਂ ਆ ਸਕਦਾ? ਅਸੀਂ ਪ੍ਰਸ਼ਾਸਨ ਤੋਂ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇੰਨਾ ਗੁੱਸਾ ਲੋਕਾਂ ਦੇ ਵਿੱਚ ਜੇ ਹੈ ਤਾਂ ਉਹਨੂੰ ਸ਼ਾਂਤ ਕਰਨਾ ਪ੍ਰਸ਼ਾਸਨ ਦਾ, ਸਮੂਹ ਸਰਕਾਰ ਦਾ ਹੱਕ ਬਣਦਾ। ਕਿਤੇ ਇਹ ਨਾ ਹੋਵੇ ਵੀ ਇਹ ਕੋਈ ਜਿਹੜੀ ਸੁਲਗ ਰਹੀ ਹੈ ਅੱਗ, ਵੱਡੀ ਤਕੜਾ ਸਪੋਰਟ ਬਣ ਸਕਦਾ, ਕਿਉਂਕਿ ਜੇ ਅੱਜ ਕਿਸਾਨ ਮਰ ਰਿਹਾ ਤਾਂ ਆਪਣੀ ਹੱਕ ਦੇ ਸੱਚ ਦੇ ਉੱਤੇ, ਦੇਸ਼ ਨੂੰ ਅਨਾਜ ਪੈਦਾ ਕਰਨ ਵਾਸਤੇ ਜਾਂ ਉਸ ਦੇ ਵਿੱਚੋਂ ਕੁਝ ਮਾੜੀ ਮੋਟੀ ਆਪਦੀ ਬੱਚਿਆਂ ਦੀ ਉਜਰਤ ਜਾਂ ਆਪਦਾ ਰਹਿਣ ਬਸੇਰਾ ਚਲਾਉਣ ਵਾਸਤੇ ਜੱਦੋ ਜਹਿਦ ਕਰ ਰਹੇ ਆ। ਕਿਸੇ ਨੂੰ ਸ਼ੌਂਕ ਨਹੀਂ ਸੜਕਾਂ 'ਤੇ ਬਹਿਣ ਦਾ, ਕਿਉਂਕਿ ਨਰੇਗਾ ਲੇਬਰ ਪਿੰਡਾਂ 'ਚ ਕਾਫੀ ਜ਼ਿਆਦਾ ਹੈ। ਨਰੇਗਾ ਲੇਬਰ ਦਾ ਉਹਨਾਂ ਦੀ ਅਜੈਂਡਮੈਂਟ ਹੈ ਵੀ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਅਸੀਂ ਵੀ ਕਹਿੰਦੇ ਹਾਂ, ਸਾਰੇ ਸਰਪੰਚ ਨੇ ਬਹੁਤ ਵਾਰ ਨੇ ਹੈਲਪ ਕਰਨ ਵੀ ਨਰੇਗਾ ਲੇਬਰ ਨਾਲ ਸਫਾਈ ਕੀਤੀ ਜਾਣੀ ਸੀ। ਨਰੇਗਾ ਲੇਬਰ ਇਹਨਾਂ ਨੂੰ ਪਿੰਡਾਂ 'ਚੋਂ ਨਹੀਂ ਨਿਕਲੀ, ਇਹ ਕਹਿੰਦੇ ਵੀ ਹਾੜੀ ਦਾ ਸੀਜ਼ਨ ਚੱਲ ਰਿਹਾ। ਅਸੀਂ ਇਹਨਾਂ ਨੂੰ ਇਹੀ ਹਦਾਇਤ ਕਰਦੇ ਹਾਂ ਵੀ ਸਾਰੇ ਸਾਡੀ ਹੈਲਪ ਕਰਨ, ਨਰੇਗਾ ਲੇਬਰ ਦੇਣ, ਨਰੇਗਾ ਲੇਬਰ ਨੂੰ ਲਾਉਣ ਕੱਢ ਕੇ। ਜਿਸ ਤਰ੍ਹਾਂ ਉਹਨਾਂ ਕੋਲ ਕਾਰਡ ਬਣੇ, ਜਦੋਂ 1000 ਲੇਬਰ ਇੱਕ ਪਿੰਡ ਦੀ ਰਜਿਸਟਰਡ ਹੈ, ਫਿਰ ਕਿਉਂ ਨਹੀਂ ਮਿਲਦੀ? ਨਰੇਗਾ ਨਾਲ ਵੀ ਕੰਮ ਹੋ ਸਕਦਾ, ਹੋਰ ਵਿੱਚ ਨਰੇਗਾ ਸਾਡੇ ਲੱਗੀ ਹੋਈ ਹੈ। ਮੈਂ ਤੁਹਾਨੂੰ ਕਹੋ ਤਾਂ ਫੋਟੋ ਦਿਖਾ ਦੇਣਾ, ਆਈ ਆ ਫੋਟੋ। ਹਾਂ ਹਾਂ, ਸਫਾਈ ਨਰੇਗਾ ਨਹੀਂ ਹੋਈ, ਨਰੇਗਾ ਨਹੀਂ ਮਿਲੀ ਇਹਨਾਂ ਨੂੰ, ਨਰੇਗਾ ਲੇਬਰ ਨਹੀਂ ਮਿਲੀ। ਜਾਗਤੀ ਲਾਈਕ ਲਈ ਫਜ਼ਿਲਕਾ ਸੇ ਅਰਵਿੰਦਰ ਤਰੇਜਾ ਕੀ ਰਿਪੋਰਟ।